ਪੰਜਾਬ ਦਾ ਉਹ ਕਿਸਾਨ ਜਿਸ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਅੱਜ ਉਸ ਕਿਸਾਨ ਦਾ ਘਰ ਵੀ ਪਾਣੀ ਦੇ ਵਿੱਚ ਡੁੱਬ ਗਿਆ। ਤਸਵੀਰਾਂ ਵਿਖਾਵਾਂਗੇ ਕਿ ਆਪਣੇ ਘਰ ਨੂੰ ਡੁੱਬਦਾ ਵੇਖ ਕਿਸ ਤਰ੍ਹਾਂ ਭਾਵੁਕ ਹੋਇਆ ਇਸ ਭਾਰਤ ਦੇਸ਼ ਦਾ ਅੰਨਦਾਤਾ। ਜਿੱਥੇ ਕਦੇ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲਾਏ ਜਾਂਦੇ ਨੇ, ਪਰ ਸ਼ਾਇਦ ਉਹ ਕਿਸਾਨ ਨਾਅਰਿਆਂ ਦੇ ਵਿੱਚ ਹੀ ਵਿਕਦਾ, ਪਰ ਉਸਦੀ ਸਾਰ ਲੈਣ ਵਾਲਾ ਇਸ ਦੇਸ਼ ਦੇ ਵਿੱਚ ਕੋਈ ਵੀ ਨਹੀਂ ਹੈ। ਤਸਵੀਰਾਂ ਤਰਨ ਤਾਰਨ ਦੇ ਪਿੰਡ ਸ਼ਾਹਪੁਰ ਦੀਆਂ ਨੇ, ਜਿੱਥੇ ਨਹਿਰ ਟੁੱਟਣ ਦੇ ਨਾਲ ਕਿਸਾਨ ਦੇ ਖੇਤਾਂ ਅਤੇ ਘਰਾਂ ਦੇ ਵਿੱਚ ਪਾਣੀ ਭਰ ਗਿਆ, ਜਿਸ ਤੋਂ ਬਾਅਦ ਅਜਿਹੇ ਤਰੀਕੇ ਦੇ ਨਾਲ ਆਪਣਾ ਫਸਲ ਬਰਬਾਦ ਹੁੰਦੀ ਵੇਖ ਕਿਸਾਨ ਭਾਵੁਕ ਹੋ ਨਿਕਲਿਆ। ਕਿਸਾਨ ਦੇ ਹੰਝੂ ਵੇਖ ਆਮ ਲੋਕ ਤਾਂ ਜ਼ਰੂਰ ਉਸ ਵਕਤ ਸਹਿਮ ਦੇ ਮਾਹੌਲ ਦੇ ਵਿੱਚ ਸਨ, ਪਰ ਸ਼ਾਇਦ ਸਰਕਾਰੀ ਮੁਲਾਜ਼ਮਾਂ ਨੂੰ ਇਸ ਦਾ ਕੋਈ ਵੀ ਖਮਿਆਜ਼ਾ ਨਹੀਂ ਸੀ ਲੱਗ ਰਿਹਾ। ਸਰਕਾਰੀ ਮੁਲਾਜ਼ਮ ਸਿਰਫ ਅਤੇ ਸਿਰਫ ਆਪਣੀ ਕੁਰਸੀ ਬਚਾਉਣ ਦੇ ਚੱਕਰ 'ਚ ਬਿਆਨਬਾਜ਼ੀਆਂ ਕਰ ਰਹੇ ਸਨ। ਇਸ ਕਿਸਾਨ ਦੀ ਫਸਲ ਡੁੱਬਣ ਤੋਂ ਬਾਅਦ ਕਿਸਾਨ ਦੇ ਤਾਂ ਹੰਝੂ ਸਾਰਿਆਂ ਨੇ ਵੇਖੇ, ਪਰ ਸਾਡੇ ਨਹਿਰੀ ਵਿਭਾਗ ਦੇ ਅਧਿਕਾਰੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸਨ ਕਿ ਨਹਿਰ ਟੁੱਟਣ ਦੇ ਪਿੱਛੇ ਸਾਡੀ ਵੀ ਕੋਈ ਨਲਾਇਕੀ ਹੈ। ਨਹਿਰ ਦੀ ਸਫਾਈ ਨਾ ਹੋਣਾ ਅਤੇ ਨਹਿਰ ਦੇ ਉੱਤੇ ਵੱਡੇ ਵੱਡੇ ਦਰਖਤ ਉੱਗਣਾ ਇਸ ਨਹਿਰ ਦੇ ਟੁੱਟਣ ਦਾ ਸਭ ਤੋਂ ਵੱਡਾ ਕਾਰਨ ਸਨ। ਪਰ ਜਦੋਂ ਕਿਸਾਨ ਦੇ ਵੱਲੋਂ ਨਹਿਰ ਟੁੱਟਣ ਤੋਂ ਬਾਅਦ ਨਹਿਰੀ ਵਿਭਾਗ ਨੂੰ ਫੋਨ ਕੀਤਾ ਗਿਆ ਤਾਂ ਨਹਿਰੀ ਵਿਭਾਗ ਦੇ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਅਸੀਂ ਪਾਣੀ ਨਹੀਂ ਬੰਦ ਕਰ ਸਕਦੇ, ਜਿਸ ਤੋਂ ਬਾਅਦ ਥੋੜ੍ਹੇ ਹੀ ਸਮੇਂ ਦੇ ਵਿੱਚ ਕਿਸਾਨ ਦੀ ਰੀਝਾਂ ਨਾਲ ਪਾਲੀ ਹੋਈ ਫਸਲ ਤਬਾਹ ਹੋ ਗਈ। ਆਓ ਸੁਣਾਉਂਦੇ ਹਾਂ ਕਿ ਇਸ ਮੌਕੇ ਦੇ ਉੱਤੇ ਨਹਿਰੀ ਵਿਭਾਗ ਦੇ ਮੁਲਾਜ਼ਮਾਂ ਦਾ ਕੀ ਕੁਝ ਕਹਿਣਾ ਸੀ। ਹਾਂਜੀ, ਨਹੀਂ ਥੋੜ੍ਹਾ ਟਾਈਮ ਹੋ ਗਿਆ ਹੈ, ਕਾਫੀ ਟਾਈਮ ਹੋ ਗਿਆ ਹੈ ਸਫਾਈ, ਇੱਥੋਂ ਇਸ ਪੋਰਸ਼ਨ ਦੀ ਸਫਾਈ ਹਜੇ ਨਹੀਂ ਹੋਈ ਤੇ ਹੁਣ ਨਹੀਂ ਟੋਟਲੀ ਨਹੀਂ ਥੱਲੇ ਨਹੀਂ, ਮੈਨੂੰ ਐਗਜੈਕਟਲੀ ਸਮਾਂ ਤੇ ਨਹੀਂ ਹੁਣ ਪਤਾ, ਕਿਉਂਕਿ ਨਹੀਂ ਸਫਾਈ ਹੋਣੀ ਚਾਹੀਦੀ ਹੈ ਜੀ, ਸਫਾਈ ਤੇ ਹੋਣੀ ਚਾਹੀਦੀ ਹੈ, ਉਹ ਤੇ ਨਹੀਂ ਹੈਗੀ, ਬਟ ਹੁਣੇ ਉਹ ਤੇ ਮਹਿਕਮਾ ਹੀ ਕਰਵਾਊਗਾ, ਬਟ ਸਰਕਾਰ ਵੱਲੋਂ ਕੁਛ ਨਹੀਂ। ਹਾਂਜੀ, ਨਹੀਂ ਨਹੀਂ ਮਹਿਕਮੇ ਦੀ ਲਾਪਰਵਾਹੀ ਨਹੀਂ ਹੈਗੀ ਜੀ, ਬਾਰਿਸ਼ ਕਾਫੀ ਜ਼ਿਆਦਾ ਬਾਰਿਸ਼ ਹੋ ਗਈ ਹੈ, ਪਿੱਛੇ ਵੀ ਕਾਫੀ ਬਾਰਿਸ਼ ਹੋ ਗਈ ਹੈ, ਇੱਥੇ ਵੀ ਬਾਰਿਸ਼ ਹੋਈ ਆ, ਬਾਰਿਸ਼ ਜ਼ਿਆਦਾ ਹੋਣ ਦੇ ਕਰਕੇ ਨਾ ਉੱਪਰੋਂ ਵੀ ਬਾਰਿਸ਼ ਹੋਈ ਆ, ਤਿਬੜੀ ਤੋਂ ਆ ਰਿਹਾ ਪਾਣੀ, ਤਿਬੜੀ ਕਾਫੀ ਜ਼ਿਆਦਾ ਬਾਰਿਸ਼ ਹੋਈ ਸੀਗੀ, ਉਹਦੇ ਕਰਕੇ ਪਾਣੀ ਥੱਲੇ ਆ ਗਿਆ। ਹੁਣ ਅਸੀਂ ਬਸ JCBਆਂ ਮੰਗਾ ਲਈਆਂ ਆ, ਬੰਨਣ ਦੀ ਕੋਸ਼ਿਸ਼ ਕਰ ਰਹੇ ਹਾਂ ਬਸ। ਸਾਰੇ ਜਿਹੜੇ ਵੱਡੇ ਦਰਖਤ ਉੱਗੇ ਪਏ ਆ ਉਹ ਵੇਖਣ ਨੂੰ ਵੀ ਲੱਗਦਾ ਵਾ, ਤੁਹਾਨੂੰ ਪਤਾ ਜਦੋਂ ਫਸਲਾਂ ਉੱਗਦੀਆਂ ਨੇ ਬਰਸਾਤ ਦੇ ਸੀਜ਼ਨ ਆਉਂਦੇ ਨੇ, ਹੜ੍ਹ ਦਾ ਸੀਜ਼ਨ ਆਉਂਦਾ ਵਾ ਤੇ ਅਕਸਰ ਨੁਕਸਾਨ ਦੇਖਿਆ ਜਾਂਦਾ ਵਾ। ਹਾਂਜੀ, ਕਿਉਂ ਨਹੀਂ ਸਰ ਤੁਸੀਂ ਮਗਰ ਦੱਸਦੇ ਕਿ ਸਫਾਈ ਕਰਾਈ ਜਾਵੇ? ਉਸ ਤੋਂ ਪਹਿਲਾਂ ਨਹੀਂ, ਅਸੀਂ ਤੇ ਕਿਸਾਨ ਅੱਗੇ ਕਹਿੰਦੇ ਪਏ ਅਸੀਂ ਮਰੇ ਆ, ਬੁਰੇ ਹਾਲਾਤ ਬਣੇ ਹੋਏ ਤੇ ਆ ਹੁਣ ਨਹੀਂ, ਅਸੀਂ ਪੂਰਾ ਟਰਾਈ ਕਰਨੇ ਆ ਜੀ ਜਿੰਨਾ ਘੱਟ ਹੋ ਸਕੇ ਨੁਕਸਾਨ। ਲੋੜ ਹੈ ਕਿ ਹੁਣ ਇਸ ਕਿਸਾਨ ਦੀ ਮਾਲੀ ਮਦਦ ਕੀਤੀ ਜਾਣੀ ਚਾਹੀਦੀ ਹੈ ਤੇ ਇਸ ਦੇ ਪਿੱਛੇ ਜਿਸ ਦੀ ਵੀ ਗਲਤੀ ਹੈ ਉਸ ਡਿਪਾਰਟਮੈਂਟ ਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਦਾ ਸਟੇਟ ਨਿਊਜ਼ ਦੇ ਲਈ ਬਿਊਰੋ ਰਿਪੋਰਟ, ਤਰਨ ਤਾਰਨ।